ਕਲਰਸ਼ ਕਰੇਸਾ ਗੰਦਾਰਾ ਹਿੰਦਕੋ ਬੋਰਡ ਦੇ ਚੇਅਰਮੈਨ ਔਰ ਇਹ ਧਰਤੀ ਦੇ ਸਪੂਤ ਜਨਾਬ ਇਜਾਜ਼ ਕੁਰੇਸ਼ੀ ਸਾਹਿਬ ਕੋ ਕਿ ਉਹ ਤਸ਼ਰੀਫ ਗਿਨਾਵੇਂ ਔਰ ਖਿਤਾਬ ਫਰਮਾਵੇਂ ਜਨਾਬ ਇਜਾਜ਼ ਕੁਰੇਸ਼ੀ ਸਾਹਿਬ ਬਿਸਮਿਲ੍ਲਾਹਿਰ-ਰਹਿਮਾਨਿਰ-ਰਹੀਮ ਬੜੇ ਮੁਅੱਜ਼ਜ਼ ਸ਼ਰਕਾਏ ਮਹਿਫਿਲ ਅਤੇ ਮੇਰੇ ਅਜ਼ੀਜ਼ ਭਰਾਓ ਬੇਣੀਓ ਸਾਰੇ ਕੋਲ ਪਹਿਲੇ ਤਾਂ ਮੈਂ ਇਹ ਆਖਸਾਂ ਕਿ ਮੈਨੂੰ ਦਿਲੀ ਖੁਸ਼ੀ ਹੈ ਕਿ ਆਪਣੇ ਵਤਨ ਆ ਕੇ ਆਪਣੇ ਸ਼ਹਿਰ ਆ ਕੇ ਆਪਣੇ ਦੋਸਤਾਂ ਨਾਲ ਇੱਕ ਮੁਲਾਕਾਤ ਦਾ ਮੌਕਾ ਬਣਿਆ ਨਾਲ ਇਹ ਵਜ੍ਹਾ ਕੋਲ ਵੀ ਬੜੀ ਖੁਸ਼ੀ ਹੈ ਕਿ ਜਿਸ ਤਰੀਕੇ ਨਾਲ ਸਾਰੇ ਤੁਸੀਂ ਮੌਜੂਦ ਹੋਵੇ ਅਤੇ ਇਹਦੇ 'ਚ ਦਿਲਚਸਪੀ ਦਿਖਾ ਰਹੇ ਹੋ ਉਹ ਬਹੁਤ ਜ਼ਿਆਦਾ ਹੌਸਲਾ ਅਫਜ਼ਾ ਹੈ ਮੈਂ ਤੁਹਾਨੂੰ ਮੁਬਾਰਕਬਾਦ ਪੇਸ਼ ਕਰਦਾ ਕਿ ਇੱਕ ਸਕਾਫਤੀ ਮਜਲਿਸ ਹੈ ਆਪਣੀ ਜ਼ਬਾਨ ਦੇ ਹਵਾਲੇ ਨਾਲ ਆਪਣੀ ਸ਼ਖਸੀਅਤ ਦੇ ਹਵਾਲੇ ਨਾਲ ਅਤੇ ਤੁਹਾਡਾ ਇਤਨਾ ਅੱਛਾ ਰਿਸਪੋਂਸ ਹੈ ਮੈਂ ਮਜਲਿਸ ਦੇ ਮੁੰਤਜ਼ਮੀਨ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਪ੍ਰੋਗਰਾਮ ਨੂੰ ਕਾਮਯਾਬ ਬਣਾਇਆ ਅਤੇ ਤੁਸੀਂ ਦੇਖ ਸੋ ਇਨਸ਼ਾਅੱਲਾ ਕਿ ਇਹ ਇੱਕ ਬੜਾ ਬਾਮਕਸਦ ਪ੍ਰੋਗਰਾਮ ਉਹ ਸੀ ਜਿਹਦੇ 'ਚ ਮਕਾਲੇ ਵੀ ਹਨ ਜਿਹਦੇ 'ਚ ਮੁਸ਼ਾਇਰਾ ਵੀ ਹੈ ਜਿਹਦੇ 'ਚ ਕਿ ਮਿਊਜ਼ਿਕ ਦਾ ਵੀ ਪ੍ਰੋਗਰਾਮ ਹੈ ਕਿ ਜਿਹੜੇ ਜਿਹੜੇ ਤਖਲੀਕੀ ਅਮਲ ਹਨ ਉਹ ਇੱਥਾਂ ਉਜਾਗਰ ਥੀ ਵੇ ਨਾਲ ਹੀ ਮੈਂ ਜਨਾਬ ਮੁਸ਼ਤਾਕ ਜਦੂਨ ਜਿਹੜੇ ਸਾਡੇ ਕਮਿਸ਼ਨਰ ਹਨ ਚੀਫ ਗੈਸਟ ਉਹਨਾਂ ਦਾ ਵੀ ਮਸ਼ਕੂਰ ਹਾਂ ਕਿ ਛੁੱਟੀ ਵਾਲੇ ਡੀਂਗ ਉਹਨਾਂ ਨੇ ਟਾਈਮ ਕੱਢਿਆ ਅਤੇ ਇਹ ਫੰਕਸ਼ਨ ਨੂੰ ਜਿਹੜਾ ਨਾ ਉਹਨਾਂ ਨੇ ਇਜਾਜ਼ ਬਖਸ਼ਿਆ ਮੁਸ਼ਤਾਕ ਜਦੂਨ ਇੱਕ ਅਨਲਾਈਕ ਬਿਊਰੋਕਰੈਟ ਹੈ ਸਾਧਾ ਪਿਸ਼ਾਵਰ ਵਿੱਚ ਪੋਸਟਡ ਹਮ ਸੈਕਟਰੀ ਦੇ ਤੌਰ 'ਤੇ ਵਤ ਐਡੀਸ਼ਨਲ ਚੀਫ ਸੈਕਟਰੀ ਬਾਅਦ ਦੇ ਚੀਫ ਸੈਕਟਰੀ ਤਾਂ ਮੈਂ ਇਹਨਾਂ ਦਾ ਡੇਟਾ ਕਿ ਇਹ ਜਿਹੜੇ ਇਹਨਾਂ ਦੇ ਚਲਾਉਣ ਵਾਲੇ ਡਾਕਟਰ ਅਦਨਾਨ ਗੁਲ ਥੀ ਗਏ ਜ਼ਿਆ ਸਾਹਿਬ ਥੀ ਗਏ ਸਲਾਹਉਦੀਨ ਡਾਕਟਰ ਸਾਹਿਬ ਥੀ ਗਏ ਬਹਿ ਜਿਹੜੇ ਦੋਸਤ ਹਨ ਇਤਨੀ ਡੈਡੀਕੇਸ਼ਨ ਅਤੇ ਇਮਾਨਦਾਰੀ ਨਾਲ ਆਪਣੇ ਪੈਸੇ ਖਰਚ ਕਰਕੇ ਅਤੇ 22 ਸਾਲ ਕੋਲੋਂ ਇਹ ਐਕਟੀਵਿਟੀ ਉਹਨਾਂ ਨੇ ਰੱਖਿਆ ਕਿ ਆਪਣੀ ਜ਼ਬਾਨ ਦੇ ਹਵਾਲੇ ਨਾਲ ਜਿਹੜੇ ਨਾ ਅਸਾਂ ਉਹਦੀ ਤਰੱਕੀ ਵਾਸਤੇ ਤਾਂ ਕਿ ਕਿਤਾਬਾਂ ਛਪਣ ਪ੍ਰੋਗਰਾਮ ਥੀ ਵੇਨ ਕਿ ਲੋਕਾਂ ਕੋਲ ਆਪਣੀ ਸ਼ਨਾਖਤ ਜਿਹੜੇ ਨਾ ਭੁੱਲੇ ਬੱਚਿਆਂ ਕੋਲ ਸ਼ਨਾਖਤ ਨਾ ਭੁੱਲੇ ਲੇਕਿਨ ਜਿਹੜੀ ਚੀਜ਼ ਕੋਲ ਮੈਂ ਇੰਪ੍ਰੈਸ ਥੀ ਹਾਂ ਕਿ ਇਹਨਾਂ ਨੇ ਕੋਈ ਡਿਸਟਿੰਕਸ਼ਨ ਨਹੀਂ ਕੀਤੀ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਇਹਨਾਂ ਦੀ ਪਬਲੀਕੇਸ਼ਨ 55 'ਚ ਉਰਦੂ ਦੇ ਹੀ ਪਬਲੀਕੇਸ਼ਨ ਹਨ ਇੰਗਲਿਸ਼ ਦੇ ਹੀ ਪਬਲੀਕੇਸ਼ਨ ਅਤੇ ਉਹਦਾ ਪਰੂਫ ਇਹ ਹੈ ਕਿ ਮੇਰੇ ਵਾਲਿਦ ਦੇ ਜਿਹੜੇ ਕਿਤਾਬਾਂ ਹਨ ਜਿਹੜੇ ਕਿ ਆਪਣੀ ਜ਼ਿੰਦਗੀ 'ਚੋਂ ਨਾ ਛਾਪ ਸਕੇ ਇਹਨਾਂ ਨੇ ਬਹੁਤ ਸਸਤੇ ਅਤੇ ਆਪਣੇ ਪਲੇਟਫਾਰਮ ਦੇ ਉੱਤੇ ਉਰਦੂ ਦੀਆਂ ਕਿਤਾਬਾਂ ਅਤੇ ਇੰਗਲਿਸ਼ ਦੀ ਕਿਤਾਬ ਉਹ ਇਹਨਾਂ ਨੇ ਛਾਪੇ ਅਤੇ ਉਹਦੇ ਬਾਅਦ ਪਸ਼ਤੋ ਦੇ ਵੀ ਇਹਨਾਂ ਨੇ ਛਾਪੇ ਯਾਨੀ ਇਹ ਜਿਹੜਾ ਬੋਰਡ ਹੈ ਇਹ ਕਹਿ ਜ਼ਬਾਨ ਦੇ ਖਿਲਾਫ ਨਹੀਂ ਇਹ ਸਿਰਫ ਇਹ ਕਿ ਜਿਹੜੇ ਜ਼ਬਾਨਾਂ ਨੈਗਲੈਕਟ ਹਨ ਉਹਨਾਂ ਨੂੰ ਕਿਵੇਂ ਅੱਗੋਂ ਤੇ ਗਿਣਾਇਆ ਉਹਨੇ ਉਹਦੇ ਆਥਰਸ ਹਨ ਉਹਦੇ ਸ਼ਾਇਰ ਹਨ ਉਹਦੇ ਜਿਹੜੇ ਤਖਲੀਕੀ ਜਿਹੜੇ ਵੀ ਉਹਦੇ 'ਚ ਕੰਮ ਕਰ ਰਹੇ ਹਨ ਉਹਨਾਂ ਨੂੰ ਇੱਕ ਮੌਕਾ ਦਿੱਤਾ ਵਜੇ ਵਰਨਾ ਤਾਂ ਇਹ ਕਿ ਛਪਾਉਣ ਅਤੇ ਇਹ ਐਫਰਟਸ ਕਰਨ ਬੜਾ ਮੁਸ਼ਕਿਲ ਹੈ ਤਾਂ ਗੰਦਾਰਾ ਹਿੰਦਕੋ ਬੋਰਡ ਇਹ ਕਰ ਰਿਹਾ ਹੈ ਇਹ ਵਜ੍ਹਾ ਕੋਲੋਂ ਰਿਟਾਇਰਮੈਂਟ ਦੇ ਬਾਅਦ ਜਿਹੜੇ ਇਹਨਾਂ ਨੇ ਮਿਹਰਬਾਨੀ ਕੀਤੀ ਮੈਂ ਕੋਈ ਆਫਰ ਕੀਤਾ ਤਾਂ ਹਾਲਾਂਕਿ ਮੈਂ ਇਸਲਾਮਾਬਾਦ ਵਿੱਚ ਹੁੰਦਾ ਲੇਕਿਨ ਮੈਂ ਇਹ ਵਜ੍ਹਾ ਕੋਲ ਐਕਸੈਪਟ ਕੀਤਾ ਕਿ ਇੱਥਾਂ ਇਤਨੇ ਬੇਲੋਸ ਖਿਦਮਤ ਕਰਨ ਵਾਲੇ ਲੋਕ ਹਨ ਦਿਨ ਰਾਤ ਆਪਣੇ ਪੈਸੇ ਨਾਲ ਅਤੇ ਇਹ ਹੈ ਕਿ ਕੋਈ ਇਹ ਡਿਸਕ੍ਰਿਮੀਨੇਸ਼ਨ ਨਹੀਂ ਕਰਨ ਦੇ ਕਿ ਫਲਾਣੀ ਜ਼ਬਾਨ ਦੇ ਅਸਾਂ ਕਰਨਾ ਅਤੇ ਫਲਾਣੇ ਦੇ ਨਹੀਂ ਕਰਨਾ ਓਪਨ ਅਤੇ ਮੈਂ ਕੋਈ ਖੁਸ਼ੀ ਹੈ ਕਿ ਇਹ ਜਿਹੜੇ ਪਿਸ਼ਾਵਰ ਵਿੱਚ ਪ੍ਰੋਗਰਾਮ ਹੁੰਦੇ ਹਨ ਇੰਟਰਨੈਸ਼ਨਲ ਲੈਵਲ ਦੇ ਵੀ ਅਤੇ ਨੈਸ਼ਨਲ ਲੈਵਲ ਦੇ ਉਹ ਅਸਾਂ ਜਿਹੜੇ ਨਾ ਹੁਣ ਇਨਸ਼ਾਅੱਲਾ ਮੈਂ ਆਪਣੇ ਇਲਾਕੇ ਡੇਰੇ ਕੋਲੋਂ ਅਸਾਂ ਸ਼ੁਰੂ ਕੀਤਾ ਅੱਜ ਦੀ ਜਿਹੜੀ ਮਹਿਫਿਲ ਹੈ ਉਹ ਇਸੀ ਸਿਲਸਿਲੇ ਦੀ ਪਹਿਲੀ ਕੜੀ ਹੈ ਅਤੇ ਮੈਂ ਉਮੀਦ ਰੱਖਦਾ ਕਿ ਆਉਣ ਵਾਲੇ ਮਹੀਨੇ 'ਚ ਇਨਸ਼ਾਅੱਲਾ ਮੈਂ ਵੀ ਪ੍ਰੋਗਰਾਮ ਹੋ ਸਕ ਤੁਹਾਡੀ ਤਾਵਨ ਦੇ ਨਾਲ ਤੁਹਾਡੀ ਇਮਦਾਦ ਦੇ ਨਾਲ ਅਤੇ ਜਿਵੇਂ ਉਹਨਾਂ ਨੇ ਦੱਸਿਆ ਕਿ ਇਨਸ਼ਾਅੱਲਾ ਅਪ੍ਰੈਲ ਦੇ ਐਂਡ ਜਾਂ ਮਈ 'ਚ ਹਜ਼ਾਰਾ 'ਚ ਹੀ ਐਬਟਾਬਾਦ 'ਚ ਇਨਸ਼ਾਅੱਲਾ ਪ੍ਰੋਗਰਾਮ ਇਸ ਕਿਸਮ ਦਾ ਮੁਨਕਿਦ ਹੋ ਸੀ ਤਾਂ ਮਕਸਦ ਇਹ ਜੀ ਕਿ ਸਾਰੇ ਜਿਤਨੇ ਤਖਲੀਕੀ ਕੰਮ ਵਿੱਚ ਇਨਵੋਲਵ ਲੋਕ ਹਨ ਬੇਣ ਬਰਾ ਉਹਨਾਂ ਕੋਈ ਪਲੇਟਫਾਰਮ ਦੇਣਾ
ਤਾਂਕਿ ਉਹ ਆਪਣੀ ਪਬਲੀਕੇਸ਼ਨਸ ਕਰ ਸਕਣ, ਐਕਟੀਵਿਟੀਜ਼ ਸਕਾਫਤੀ ਕਰ ਸਕਣ ਅਤੇ ਉਹਦਾ ਇਜ਼ਹਾਰ ਕਰ ਸਕਣ। ਸਰਕਾਰੀ ਅਦਾਰਿਆਂ ਦਾ ਜਿਹੜਾ ਕਾਤਕਰਦਗੀ ਹੈ ਉਹ ਤੁਹਾਡੇ ਸਾਹਮਣੇ, ਮੈਂ ਖੁਦ ਵੀ 35 ਸਾਲ ਉਹਨਾਂ ਨਾਲ ਮੁਨਸਰਿਕ ਰਿਹਾ, ਲੇਕਿਨ ਮੈਂ ਕਹੂੰ ਉਹਦੇ ਨਾਲ ਬੜੀ ਨਾਉਮੀਦੀ ਹੈ। ਹੁਣ ਸੋਸਾਇਟੀ ਕੋ ਖੁਦ ਆਰਗਨਾਈਜ਼ ਕਰਨਾ ਪਊ ਸੀ, ਅੱਗੋਂ ਆਉਣਾ ਪਊ ਸੀ, ਅਤੇ ਮੈਂ ਸਮਝਦਾ ਕਿ ਗੰਦਾਰਾ ਇਨਕੋ ਬੋਰਡ ਅਤੇ ਇਸ ਕਿਸਮ ਦੇ ਜਿਹੜੇ ਬੇ ਅਦਾਰੇ ਨੇ ਉਹਨਾਂ ਨੇ ਪਬਲਿਕ ਨੇ ਉਹਦਾ ਇੰਤਜ਼ਾਮ ਖੁਦ ਕਰਨਾ, ਖੁਦ ਇੰਟਰਸਟ ਗਿਣਨੀ ਹੈ, ਕੰਟਰੀਬਿਊਟ ਕਰਨਾ, ਅਤੇ ਇਨਸ਼ਾਅੱਲਾ ਅਸਾਂ ਇਹਦੀ ਤਰੱਕੀ ਅਤੇ ਡਿਵੈਲਪਮੈਂਟ ਵਾਸਤੇ ਕੰਮ ਕਰ ਸਕਦੇ ਹਾਂ, ਇਹਨੂੰ ਫੈਲਾ ਸਕਦੇ ਹਾਂ। ਤਾਂ ਇਹ ਜਿਹੜਾ ਇਹਦਾ ਪਲੇਟਫਾਰਮ ਨੂੰ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰਨ ਵਾਸਤੇ ਸਾਨੂੰ ਤੁਹਾਡੀ ਇਮਦਾਦ, ਤੁਹਾਡੀ ਕੰਟਰੀਬਿਊਸ਼ਨ ਅਤੇ ਇੰਟਰਸਟ ਚਾਹੀਦੀ ਹੈ। ਅਤੇ ਇਹ ਪਹਿਲਾ ਓਕੇਜ਼ਨ ਹੈ ਅਤੇ ਬੜਾ ਕਾਮਯਾਬ ਹੈ। ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਮੁੰਤਜ਼ਮੀਨ ਕੋ ਹੀ ਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਇਨਕਾਦ ਕੀਤਾ, ਮੇਰੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਅਤੇ ਇਨਸ਼ਾਅੱਲਾ ਆਇੰਦਾ ਵੀ ਇਸ ਕਿਸਮ ਦੇ ਜਿਹੜੇ ਪ੍ਰੋਗਰਾਮ ਸੀ ਸਨ, ਅਤੇ ਮੈਂ ਕੋਲ ਖੁਸ਼ੀ ਥੀ ਸੀ ਕਿ ਮੈਂ ਵੀ ਆ ਕੇ ਸ਼ਾਮਿਲ ਥੀਵਾਂ, ਸਾਰੇ ਆਪਣੇ ਪੁਰਾਣੇ ਦੋਸਤ ਅਜ਼ੀਜ਼ਾਂ ਕੋ ਮਿਲਾਂ, ਕਿਉਂਕਿ ਬਚਪਨ ਮੇਰਾ ਇੱਥੋਂ ਗੁਜ਼ਰਿਆ, ਵਾਲਦੈਨ ਇੱਥੇ ਹੀ ਹਨ, ਇੱਥੇ ਹੀ ਟਾਟਾ ਦੇ ਸਕੂਲ ਵਿੱਚੋਂ ਪੜ੍ਹੇ ਹਾਂ, ਇਸਲਾਮੀਆ ਸਕੂਲ ਵਿੱਚੋਂ, ਇੱਥੋਂ ਦੇ ਉਸਤਾਦਾਂ ਦੇ ਡੰਡੇ ਖਾ ਕੇ ਅਤੇ ਅਸਾਂ ਬੋਰਡ ਦੇ ਇਮਤਿਹਾਨ ਵਿੱਚ ਟੌਪ ਕੀਤਾ, ਵਜ਼ੀਫਾ ਗਿੱਧਾ। ਉਹ ਅਜੀਬ ਗਰੀਬ ਟੀਚਰ ਹਨ ਕਿ ਮੁਫਤ ਟਿਊਸ਼ਨ ਵੀ ਪੜ੍ਹਾਉਂਦੇ ਹਨ ਆਪਣੇ ਅੱਛੇ ਸਟੂਡੈਂਟਸ ਨੂੰ, ਕਿ ਇਹ ਸਕਾਲਰਸ਼ਿਪ ਗਿਣਨ, ਅੱਗੂ ਤੇ ਥੀ ਵੇਨ, ਛੁੱਟੀਆਂ ਜਿਹੜੇ ਐਕਸਟਰਾ ਕਲਾਸਿਸ ਵੀ ਗਿਣਦੇ ਹਨ ਤਾਂ ਕਿ ਸਾਰੇ ਜਿਹੜੇ ਲੜਕੇ ਹਨ ਉਹ ਅੱਛੇ ਮਾਰਕਸ ਗਿਣਨ। ਤਾਂ ਇੱਕ ਤਾਲੀਮੀ ਮਰਕਜ਼ ਜਿਹੜੇ ਹਨ ਜੀ ਡੇਰਾ ਅਸਮਦ ਖਾਨ ਨੂੰ ਲਿਹਾਜ਼ ਨਾਲ ਬੜਾ ਹੋ ਰਿਹਾ ਹੈ। ਈ ਸਕੂਲ ਵਿੱਚੋਂ ਗੁਲਾਮ ਸ਼ਾਹ ਖਾਨ ਹੀ ਪੜ੍ਹੇ ਇਸਲਾਮੀਆ ਸਕੂਲ, ਅਤੇ ਡਾਕਟਰ ਸਲਾਮ ਵੀ ਨੇ ਟਾਟਾ ਦੇ ਸਕੂਲ ਵਿੱਚੋਂ ਪੰਜਾਬ ਵਿੱਚੋਂ ਜਿਹੜੇ ਨਾ ਨੋਬਲ ਪ੍ਰਾਈਜ਼ ਵਿਨ ਕੀਤਾ ਹੈ। ਤਾਂ ਇਹ ਜ਼ਮੀਨ ਬੜੀ ਜ਼ਰਖੇਜ਼ ਹੈ। ਮੈਂ ਖੁਸ਼ੀ ਹੈ ਕਿ ਇੱਥੋਂ ਯੂਨੀਵਰਸਿਟੀਜ਼ ਹਨ, ਕਾਲਜਿਜ਼ ਹਨ, ਬੈ ਹਨ। ਤਾਂ ਇਨਸ਼ਾਅੱਲਾ ਇਹ ਜਿਹੜਾ ਸਕਾਫਤੀ ਅਤੇ ਤਖਲੀਕੀ ਪ੍ਰੋਗਰਾਮ ਹੈ, ਇਹ ਹੁਣ ਇਨਸ਼ਾਅੱਲਾ ਬਹੁਤ ਜ਼ਿਆਦਾ ਇੱਕ ਮੋਮੈਂਟਮ ਮਿਲ ਸੀ। ਅਤੇ ਮੈਂ ਚਾਹੁੰਦਾ ਕਿ ਗੰਦਾਰਾ ਹਿੰਦਕੋ ਬੋਰਡ ਇਹਦੀ ਤੁਹਾਡਾ ਮੁਆਵਿਨ ਵੀ ਹੋਵੇ, ਤੁਹਾਡਾ ਦੋਸਤ ਵੀ ਹੋਵੇ, ਅਤੇ ਇਨਸ਼ਾਅੱਲਾ ਇਹ ਪਲੇਟਫਾਰਮ ਅਤੇ ਇਹ ਜਿਹੜਾ ਚੈਪਟਰ ਹੈ ਸਰਾਇਕੀ ਦਾ ਡੇਰੇ 'ਚ, ਇਹ ਇਨਸ਼ਾਅੱਲਾ ਫਲੇ ਅਤੇ ਫੁੱਲੇ। ਇਹ ਚੰਦ ਦੁਆਇਆ ਕਲਮਾਤ ਦੇ ਨਾਲ ਮੈਂ ਦੁਬਾਰਾ ਮੁੰਤਜ਼ਮੀਨ ਦਾ ਮਸ਼ਕੂਰ ਹਾਂ, ਤੁਹਾਡਾ ਸਾਰੇ ਦੋਸਤਾਂ ਭੈਣ ਭਰਾਵਾਂ ਦਾ ਮਸ਼ਕੂਰ ਹਾਂ ਕਿ ਤੁਸੀਂ ਤਸ਼ਰੀਫ ਗਿਣਾਇਓ, ਇਹ ਪ੍ਰੋਗਰਾਮ ਨੂੰ ਕਾਮਯਾਬ ਕਰ ਸੋ, ਅਤੇ ਇਨਸ਼ਾਅੱਲਾ ਆਇੰਦਾ ਵੀ ਇਸ ਕਿਸਮ ਦੇ ਬਹੁਤ ਪ੍ਰੋਗਰਾਮ ਜਿਸ ਬਹੁਤ ਬਹੁਤ ਸ਼ੁਕਰੀਆ।